नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। जालंधर कमिश्नरेट पुलिस ने आतंकी लखवीर लंडा के 5 साथियों को किया गिरफ्तार। 4 विदेशी पिस्तौल, 1 रिवॉल्वर, 2 मैगजीन व 2 कारतूस किए बरामद। जालंधर देहात पुलिस ने मध्य प्रदेश से हथियार लाने वाले एक गिरोह का पर्दाफाश करते हुए 5 बदमाशों को किया गिरफ्तार। जालंधर पश्चिमी विधानसभा उपचुनावों के लिए मुख्यमंत्री पंजाब भगवंत सिंह मान की पत्नी डॉक्टर गुरप्रीत कौर ने वेस्ट क्षेत्र में किया प्रचार। और अब हलचल विस्तार से। जालंधर कमिश्नरेट पुलिस ने आतंकी लखबीर लंडा के 5 साथियों को गिरफ्तार किया है। पुलिस ने आरोपियों के पास से करीब 4 विदेशी पिस्तौल, 1 रिवॉल्वर, 2 मैगजीन व 2 कारतूस बरामद किए हैं। तो वहीं इस संबंध में जानकारी देते हुए DGP गौरव यादव ने बताया कि पिछले 15 दिनों से जालंधर कमिश्नरेट पुलिस ने उक्त आरोपियों के खिलाफ जाल बिछा रखा था। उन्होंने कहा कि 15 दिन के ऑपरेशन के बाद आतंकी लखबीर लंडा गैंग के 5 गुर्गों को कनाडा में गिरफ्तार किया गया। वे सीमा पार से हथियार मंगवाते थे। वे उन्होंने बताया कि उक्त आरोपी पाकिस्तान से हथियारों की खेप मंगवाते थे। आरोपी ने पंजाब के सभी अलग अलग राज्यों में ड्रग्स सप्लाई, हत्या, रंगदारी और रंगदारी जैसे अपराधों को अंजाम दिया था। गौरतलब रहे कि उक्त आरोपी के खिलाफ पंजाब के विभिन्न जिलों में दर्जनों मामले दर्ज हैं। उसकी आपराधिक गतिविधियों पर शहर की पुलिस काफी समय से नजर रख रही थी, जिसके आधार पर पुलिस ने आरोपियों को गिरफ्तार कर लिया। पिछले कुछ दिनों से आरोपियों की शहर में आवाजाही बढ़ गई थी। वहीं DGP यादव ने कहा कि संगठित अपराध को खत्म करने के लिए शहर पुलिस की ये अच्छी पहल है। जालंधर से हलचल के लिए कैमरामैन रजनीश शर्मा की रिपोर्ट। जालंधर देहात पुलिस ने मध्य प्रदेश से हथियार लाने वाले एक गिरोह का पर्दाफाश किया है। देहात पुलिस ने 5 बदमाशों को गिरफ्तार किया है। 5 आरोपी अमेरिका में बैठे गैंगस्टर सोनू खत्री और सौरभ गुजर गिरोह के संपर्क में थे। उन्हें होशियारपुर और आदमपुर में अपने विरोधी गिरोह के गुर्गों की हत्या करनी थी। हालांकि पहले उक्त आरोपियों को जालंधर देहात पुलिस ने गिरफ्तार किया था, तो वहीं पुलिस ने आरोपियों से कुल 5 हथियार बरामद किए। गिरफ्तार आरोपियों की पहचान शिव दयाल उर्फ बिल्ला निवासी होशियारपुर, जसविंदर सिंह उर्फ काला निवासी आदमपुर, बलजीत सिंह उर्फ गोरा, चंद्रशेखर पंडित निवासी होशियारपुर और गुरविंदर सिंह उर्फ सुच्चा उर्फ गिंडू निवासी कपूरथला के रूप में हुई है। मिली जानकारी के अनुसार थाना फिल्लौर की पुलिस ने गुप्त सूचना के आधार पर उक्त आरोपियों को फिल्लौर के पास से गिरफ्तार किया। आरोपियों के खिलाफ थाना फिल्लौर में केस दर्ज किया गया है। गौरतलब रहे कि हथियारों को ऑर्डर उन्हें अमेरिका में बैठे सरगना द्वारा दिया गया था। आरोपी खुद ही मध्य प्रदेश से हथियार लेकर आए थे। वहीं पुलिस ने आरोपियों की पूछताछ के बाद उन्हें कोर्ट में पेश कर रिमांड पर लिया है। तो वहीं प्राथमिक जांच में ये पता चला है कि उक्त आरोपियों ने सिर्फ हथियारों की डिलीवरी ली थी। उक्त हथियारों को पैसा भी विदेश से सीधा सप्लायर को भेजा गया था। आरोपियों से 4 पिस्टल, 1 जिंदा राउंड, 8 मैगजीन, 1 देसी पिस्टल और 2 बाइक बरामद किए गए हैं। सारा सामान आरोपियों ने वारदात में इस्तेमाल करना था। फिलहाल पुलिस ने आरोपियों से पूछताछ के बाद उन्हें अदालत में पेश कर रिमांड पर लिया है। जालंधर से हलचल के लिए कैमरामैन रजनीश शर्मा की रिपोर्ट।
ਜਿਵੇਂ ਤੁਸੀਂ ਦੇਖਿਆ ਕਿ ਜਲੰਧਰ ਦਿਹਾਤੀ ਪੁਲਿਸ ਨੇ ਪਿਛਲੇ ਕੁਛ ਸਮੇਂ ਤੋਂ ਮਾੜੇ ਅਨਸਰਾਂ ਦੇ ਖਿਲਾਫ ਗੈਂਗਸਟਰ ਨਸ਼ਾ ਤੱਤਾਂ ਦੇ ਖਿਲਾਫ ਆਪਣੀ ਮੁਹਿੰਮ ਕੱਢੀ ਹੋਈ ਹੈ, ਸੋ ਉਸੇ ਦੀ ਲੜੀ ਦੇ ਵਿੱਚ ਕੱਲ੍ਹ ਸਾਨੂੰ ਸਫਲਤਾ ਮਿਲੀ ਜਦੋਂ SHO ਫਿਲੌਰ ਦੀ ਟੀਮ ਨੇ ਨਾਲ DSP ਫਿਲੌਰ ਅਤੇ SP ਸਪੈਸ਼ਲ ਬ੍ਰਾਂਚ ਇਨਵੈਸਟੀਗੇਸ਼ਨ ਦੀ ਟੀਮਾਂ ਨੇ ਇੱਕ ਜਿਹੜਾ ਗੈਂਗ ਕਾਬੂ ਕੀਤਾ, ਜਿਹਦੇ ਵਿੱਚ 3 ਮੈਂਬਰ ਸੀ ਇਨੀਸ਼ਲੀ, ਉਹਨਾਂ ਵਿੱਚੋਂ 4 ਪਿਸਟਲ ਬਰਾਮਦ ਕੀਤੇ। ਫਰਦਰ ਪੁੱਛਗਿੱਛ 'ਤੇ 2 ਬੰਦੇ ਹੋਰ ਨੋਮੀਨੇਟ ਹੋਏ, ਉਹਨਾਂ ਦੇ ਵੱਲੋਂ ਵੀ ਇੱਕ ਪਿਸਟਲ ਬਰਾਮਦ ਹੋਇਆ। ਸੋ ਕੁੱਲ ਜਿਹੜੀ ਸਾਡੀ ਰਿਕਵਰੀ ਹੈਗੀ ਉਹ 5 ਪਿਸਟਲਸ ਦੀ ਹੈਗੀ ਹੈ, 4 32 ਬੋਰ ਦੇ, 315 ਬੋਰ ਦੇ, ਅਤੇ ਨਾਲ 8 ਮੈਗਜ਼ੀਨਸ ਹੈ, 9 ਲਾਈਵ ਰਾਊਂਡਸ ਹੈ ਅਤੇ 2 ਮੋਟਰਸਾਈਕਲਸ ਹੈ। ਸੋ ਬੇਸਿਕਲੀ ਇਹ ਜਿਹੜਾ ਇੱਕ ਗੈਂਗਸਟਰ ਹੈਗਾ ਬਾਹਰ ਬੈਠਾ ਹੈ ਬਿੰਨੀ ਆਪਣਾ ਸੋਨੂੰ ਖੱਤਰੀ, ਉਹਦੇ ਨਾਲ ਇੱਥੇ ਇੱਕ ਜੇਲ੍ਹ 'ਚ ਬੰਦਾ ਬੈਠਾ ਹੈ ਬਿੰਨੀ ਗੁੱਜਰ, ਉਹ ਦੋਨਾਂ ਦੇ ਨਾਲ ਅੱਗੇ ਐਸੋਸੀਏਟਡ ਬੰਦੇ ਸੀਗੇ। ਸੋ ਇਹਨਾਂ ਨੂੰ ਰਾਊਂਡ ਅਪ ਕਰਕੇ ਜਿਹੜੀ ਕਾਫੀ ਵਾਰਦਾਤਾਂ ਪ੍ਰੀਵੈਂਟ ਹੋ ਗਈਆਂ ਨੇ, ਤੋਂ ਇਹ ਚੰਗਾ ਕੰਮ ਹੋਇਆ। ਜਲੰਧਰ ਪੱਛਮੀ ਵਿਧਾਨ ਸਭਾ ਉਪਚੁਣਾਵਾਂ ਕੇ ਲਈ ਆਮ ਆਦਮੀ ਪਾਰਟੀ ਕੇ ਵਿਧਾਇਕ ਰਮਨ ਅਰੋੜਾ ਨੇ ਚੁਣਾਵੀ ਅਭਿਆਨ ਮੇਂ ਜਲੰਧਰ ਵੈਸਟ ਕੇ ਅਲੱਗ ਅਲੱਗ ਵਾਰਡੋ ਮੇਂ ਪੰਜਾਬ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਧਰਮਪਤਨੀ ਡਾਕਟਰ ਗੁਰਪ੍ਰੀਤ ਕੌਰ ਕੋ ਸਾਥ ਲੈ ਕੇ ਡੋਰ ਟੂ ਡੋਰ ਪ੍ਰਚਾਰ ਕੀਆ ਵਹ ਚੁਣਾਵੀ ਸਭਾਏਂ ਵੀ ਕੀ ਜਿਸ ਮੇਂ ਉਨ੍ਹੇ ਲੋਗੋਂ ਕੋ ਭਰਪੂਰ ਸਹਿਯੋਗ ਮਿਲਾ। ਇਸ ਮੌਕੇ ਪਰ ਵਿਧਾਇਕ ਰਮਨ ਅਰੋੜਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਆਪਣੇ ਕੰਮ ਕੇ ਆਧਾਰ ਪਰ ਚੁਣਾਵ ਲੜਦੀ ਹੈ ਔਰ ਇਹ ਚੁਣਾਵ ਵੀ ਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੇ ਲੋਕ ਕਲਿਆਣਕਾਰੀ ਕਾਰਿਓਂ ਕੇ ਆਧਾਰ ਪਰ ਲੜੇਂਗੀ। ਉਨ੍ਹੋਂਨੇ ਕਿਹਾ ਕਿ ਮੋਹਿੰਦਰ ਭਗਤ ਇੱਕ ਇਮਾਨਦਾਰ ਇਨਸਾਨ ਹੈ ਔਰ ਜਲੰਧਰ ਵੈਸਟ ਕੋ ਅੱਛੀ ਤਰ੍ਹਾਂ ਸੇ ਜਾਣਤੇ ਹੈ। ਇਸ ਦੌਰਾਨ ਆਮ ਆਦਮੀ ਪਾਰਟੀ ਕੇ ਯੁਵਾ ਨੇਤਾ ਪ੍ਰਦੀਪ ਖੁੱਲਰ ਨੇ ਵੀ ਲੋਗੋਂ ਕੋ ਪਾਰਟੀ ਕੀ ਨੀਤੀਓਂ ਏਵਮ ਕਾਰਿਓਂ ਸੇ ਅਵਗਤ ਕਰਵਾਇਆ। ਇਸ ਅਵਸਰ ਪਰ ਸੀਨੀਅਰ ਨੇਤਾ ਰਾਜਕੁਮਾਰ ਮਦਾਨ, ਗੌਰਵ ਅਰੋੜਾ ਸਹਿਤ ਅਨੇ ਕਾਰਿਆਕਰਤਾ ਵੀ ਮੌਜੂਦ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਜਲੰਧਰ ਦੇ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ, ਬਹੁਤ ਦਿਲ ਖੁਸ਼ ਹੋ ਕੇ ਮਤਲਬ ਸਵਾਗਤ ਕਰਦੇ ਨੇ ਦਿਲ ਖੋਲ੍ਹ ਕੇ, ਅਤੇ ਮੈਨੂੰ ਤਾਂ ਲੱਗ ਹੀ ਨਹੀਂ ਰਿਹਾ ਕਿ ਪਹਿਲੀ ਵਾਰ ਆਏ ਹਾਂ। ਇੱਦਾਂ ਲੱਗਦਾ ਕਿ ਸਾਰੇ ਵੀਰ ਭਰਾ ਜਾਣ ਪਛਾਣ ਦੇ ਨੇ, ਜਿਨ੍ਹਾਂ ਦੇ ਘਰ ਵੀ ਜਾਂਦੇ ਹਾਂ, ਜਿਨ੍ਹਾਂ ਨੂੰ ਵੀ ਮਿਲਦੇ ਹਾਂ, ਸਾਰੇ ਸਾਥ ਦੇਣ ਨੂੰ ਤਿਆਰ ਬੈਠੇ ਨੇ, ਅਤੇ ਆਮ ਆਦਮੀ ਪਾਰਟੀ ਦੇ ਆਪਣੇ ਕੈਂਡੀਡੇਟ ਨੂੰ ਜਿਤਾਉਣ ਲਈ ਪੂਰੇ ਜਚਾਰੂ ਨੇ। ਇਲੈਕਸ਼ਨ ਦਾ ਮਾਹੌਲ ਕਿਵੇਂ ਲੱਗ ਰਿਹਾ? ਦੇਖੋ ਬਹੁਤ ਵਧੀਆ ਮਾਹੌਲ ਹੈ, ਤੁਸੀਂ ਆਪ ਹੀ ਦੇਖ ਰਹੇ ਹੋ ਕਿੰਨਾ ਪੋਜ਼ਿਟਿਵ ਮਾਹੌਲ ਹੈ। ਸਾਰੇ ਵਰਕਰਸ ਨੇ ਜਿਹੜੇ ਉਹ ਨਿਕਲ ਕੇ ਘਰੋਂ ਬਾਹਰ ਆ ਰਹੇ ਨੇ, ਅਤੇ ਵੱਧ ਤੋਂ ਵੱਧ ਜੁਆਇਨਿੰਗਸ ਵੀ ਰੋਜ਼ ਨਿਤੀਆਂ ਨਵੀਆਂ ਜੁਆਇਨਿੰਗਸ ਹੋ ਰਹੀਆਂ ਨੇ, ਅਤੇ ਵਧੀਆ ਮਾਹੌਲ ਹੈ, ਪੋਜ਼ਿਟਿਵ ਹੈ। ਕੋਈ ਇੱਥੋਂ ਦੇ ਲੋਕਾਂ ਨੂੰ ਵਿਸ਼ੇਸ਼ ਮੈਸੇਜ ਦੇਣਾ ਚਾਹੋਗੇ ਕਿ ਕਿਸ ਕਰਕੇ ਜੋ ਹੈ ਵੋਟ ਪਾਈ ਜਾਵੇ? ਦੇਖੋ ਜੀ, ਆਪਣੇ ਕੈਂਡੀਡੇਟ ਨੂੰ ਦੇਖ ਕੇ ਵੋਟ ਪਾਈ ਜਾਵੇ। ਕੈਂਡੀਡੇਟ ਆਪਣੇ ਕੈਂਡੀਡੇਟ ਇੰਨੇ ਸਾਫ਼ ਸੁਥਰੇ ਵਧੀਆ ਇਮੇਜ ਦੇ ਕੈਂਡੀਡੇਟ ਨੇ, ਭਗਤ ਜੀ ਨੂੰ ਸਾਰਾ ਜਲੰਧਰ ਜਾਣਦਾ, ਅਤੇ ਜਿੰਨੀ ਤਾਰੀਫ਼ ਕੀਤੀ ਜਾਵੇ ਉਨੀ ਥੋੜ੍ਹੀ ਹੈ ਉਹਨਾਂ ਲਈ। ਜਲੰਧਰ ਸਥਿਤ ਨਿਊ ਸਵਰਾਜ ਗੰਜਮੀ ਭਾਟੀਆ ਪਰਿਵਾਰ ਦੁਆਰਾ 33ਵਾਂ ਵਾਰਸ਼ਿਕ ਖਵਾਜ਼ਾ ਪੀਰ ਫਿਕੇ ਲੰਗਰ ਕਾ ਆਯੋਜਨ ਬੜੀ ਹੀ ਧੂਮਧਾਮ ਸੇ ਕੀਆ ਗਿਆ। ਇਸ ਕਾਰਜਕ੍ਰਮ ਮੇਂ DC ਭਾਟੀਆ, ਅਨਿਲ ਭਾਟੀਆ, ਸੋਨੂ ਚੱਡਾ, ਬੋਬੀ ਸ਼ਰਮਾ, ਪਰਮਜੀਤ ਰਾਏ, ਦੀਪਕ ਅਲੰਗ, ਬਨੀ ਭਾਟੀਆ, ਸਨੀ ਅਲੰਗ, ਹੀਰਾ ਲਾਲ ਭਾਟੀਆ, ਐਡਵੋਕੇਟ ਡਿੰਪਲ ਲੁਬਾਨਾ ਔਰ ਰਿਪੂ ਦਮਨ ਸਿੰਘ ਉਪਸਥਿਤ ਸੀ। ਇਸ ਮੌਕੇ ਪਰ ਭਾਟੀਆ ਪਰਿਵਾਰ ਨੇ ਸੈਂਕੜੋ ਲੋਗੋਂ ਕੋ ਲੰਗਰ ਖਿਲਾਇਆ ਔਰ ਖਵਾਜ਼ਾ ਪੀਰ ਫਿਕੇ ਨਾਮ ਪਰ ਸੇਵਾ ਕਾ ਅਨੂਠਾ ਉਦਾਹਰਣ ਪ੍ਰਸਤੁਤ ਕੀਆ। ਇਸ ਆਯੋਜਨ ਨੇ ਵਿਭਿੰਨ ਸਮੁਦਾਇਓਂ ਕੇ ਲੋਗੋਂ ਕੋ ਇੱਕ ਜੁਟ ਕੀਆ ਔਰ ਸਮਾਜ ਮੇਂ ਭਾਈਚਾਰੇ ਔਰ ਏਕਤਾ ਕਾ ਸੰਦੇਸ਼ ਫੈਲਾਇਆ। ਤੋ ਵਹੀਂ ਵਿਸ਼ਿਸ਼ਟ ਅਤਿਥੀਓਂ ਨੇ ਭਾਟੀਆ ਪਰਿਵਾਰ ਕੀ ਇਸ ਸੇਵਾ ਭਾਵਨਾ ਕੀ ਪ੍ਰਸ਼ੰਸਾ ਕੀ ਔਰ ਕਿਹਾ ਕਿ ਐਸੇ ਕਾਰਜਕ੍ਰਮ ਸਮਾਜ ਮੇਂ ਆਪਸੀ ਸਹਿਯੋਗ ਔਰ ਸਦਭਾਵ ਕੋ ਬੜਾਵਾ ਦੇਤੇ ਹੈ। ਉਨ੍ਹੋਂਨੇ ਸਮਾਜ ਕੇ ਪ੍ਰਤੀ ਭਾਟੀਆ ਪਰਿਵਾਰ ਕੀ ਪ੍ਰਤੀਬੱਧਤਾ ਕੀ ਸਰਾਹਨਾ ਕੀ ਔਰ ਇਸ ਪ੍ਰਕਾਰ ਕੀ ਪਹਿਲ ਕੋ ਪ੍ਰੇਰਨਾਦਾਇਕ ਬਤਾਇਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀ ਸ਼ਰਮਾ ਕੀ ਰਿਪੋਰਟ। ਅੱਜ ਬੜੀ ਖੁਸ਼ੀ ਦਾ ਦਿਹਾੜਾ ਵਾ ਕਿ ਸਾਡੇ ਭਾਟੀਆ ਪਰਿਵਾਰ ਵੱਲੋਂ ਹਰ ਸਾਲ ਜਿਹੜਾ ਖਵਾਜ਼ਾ ਪੀਰ ਜੀ ਦਾ ਮੇਲਾ ਕਰਾਇਆ ਜਾਂਦਾ ਹੈ, ਇਸ ਸਾਲ ਵੀ ਬੜੀ ਧੂਮਧਾਮ ਨਾਲ ਸਾਡੇ ਭਾਟੀਆ ਪਰਿਵਾਰ ਵੱਲੋਂ ਬੜਾ ਤਕੜਾ
ਭੰਡਾਰਾ ਲਗਾਇਆ ਗਿਆ ਹੈ। ਸੋ ਇਹ ਪਰਮਾਤਮਾ ਅੱਗੇ ਇਹ ਦੁਆ ਕਰਦੇ ਹਾਂ ਹਰ ਸਾਲ ਜੇ ਵੱਧ ਚੜ੍ਹ ਕੇ ਇਹ ਭੰਡਾਰਾ ਕਰਾਉਂਦੇ ਨੇ। ਇਸ ਵਾਰ ਵੀ 33ਵਾਂ ਵਾਰਸ਼ਿਕ ਭੰਡਾਰਾ ਸਾਡੇ ਪਾੜੀਆ ਪਰਿਵਾਰ ਵੱਲੋਂ ਬੜੇ ਵਧੀਆ ਢੰਗ ਨਾਲ ਅਤੇ ਬੜੇ ਵਧੀਆ ਮਹੌਲ 'ਚ ਕਰਾਇਆ ਗਿਆ। ਅਸੀਂ ਖਵਾਜਾ ਜੀ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਦਿਨ ਦੇ ਰਾਤ ਇਹੀ ਤਰੱਕੀ ਦੇਣ ਕਿ ਕਿਸੇ ਤਰ੍ਹਾਂ ਇਹ ਸੰਗਤਾਂ ਦੀ ਸੇਵਾ ਕਰਦੇ ਰਹਿਣ। ਪਹਿਲਾ ਬਾਬਾ ਖਵਾਜਾ ਪੀਰ ਜੀ ਦਾ ਸਾਡੇ ਪਾਟੀਆ ਫੈਮਲੀ ਵੱਲੋਂ ਕਰਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ, ਇਸੇ ਤਰ੍ਹਾਂ ਵੀ ਇਸ ਸਾਲ ਵੀ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਕੜੀ ਚੋਲ ਦਾ ਲੰਗਰ ਹੋਰ ਸੰਗਤਾਂ ਨੂੰ ਸਟੀਲ ਪਾਣੀ ਮਤਲਬ ਕੜੀ ਚੋਲ ਕੜਾ ਛੋਲੇ ਮਿੱਠੇ ਚੋਲ ਬਾਬਾ ਜੀ ਦੀ ਦੇਗ ਕਰਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਮਾਂ ਬੰਗਲਾ ਮੁਖੀ ਥਾਮ ਗੁਲਮੋਹਰ ਸਿਟੀ ਨਜ਼ਦੀਕ ਲੰਮਾ ਪਿੰਡ ਚੌਂਕ ਜਲੰਧਰ ਵਿੱਚ ਮਾਂ ਬੰਗਲਾ ਮੁਖੀ ਜੀ ਕੇ ਨਿਯਮਿਤ ਸੰਪੂਰਨ ਫਲਦਾਈ ਮਾਸਿਕ ਹਵਨ ਯੱਗ ਕਾ ਆਯੋਜਨ ਕੀਆ ਗਿਆ। ਸਰਵਪ੍ਰਥਮ ਬ੍ਰਹਮ ਨੂੰ ਦੁਆਰਾ ਵਿਧੀਵਤ ਪੂਜਨ, ਨਵਗ੍ਰਹਿ ਪੂਜਨ, ਪੰਚੋਪਚਾਰ ਪੂਜਨ, ਛੋਟਛੋਪਚਾਰ ਪੂਜਨ ਉਪਰੰਤ ਹਵਨ ਯੱਗ ਮੇਂ ਹੂਤੀਆਂ ਡਾਲੀ ਗਈ। ਇਸ ਮੌਕੇ ਪਰ ਮਾਂ ਬੰਗਲਾ ਮੁਖੀ ਥਾਪ ਕੇ ਸੰਚਾਲਕ ਏਵਮ ਸੰਸਥਾਪਕ ਨਵਜੀਤ ਭਾਰਦਵਾਜ ਜੀ ਨੇ ਉਪਸਥਿਤ ਭਗਤੋਂ ਕੋ ਮਨੁਸ਼ਯ ਦੁਆਰਾ ਕੀਏ ਗਏ ਕਰਮੋਂ ਕੇ ਬਾਰੇ ਮੇਂ ਵਿਸਤਾਰ ਸੇ ਬਤਾਇਆ। उन्होंने कहा कि शरीर धारण करने के बाद जो कुछ भी हम सोचते हैं, संकल्प करते हैं और स्थूल के रूप में करते हैं, वही कर्म है। उन्होंने कहा कि हर कर्म का फल उचित समय पर ही मिलता है। इस मौके पर श्रीकंठचार्य निर्मल शर्मा, श्वेता भारद्वाज, सरोज वाला रितु, रूपम, सुनीता, रजनी, मंजू, अमरिंद्र कुमार शर्मा, मनीष शर्मा, अवतार सैनी, संजीव शर्मा, दीपक, प्रिंस पप्पू ठाकुर, बलदीप सिंह सहित अन्य भक्तजन उपस्थित रहे। अंत में विशाल भंडारे का आयोजन भी किया गया। जालंधर से हलचल के लिए कैमरामैन सुरेंद्र बाबा की रिपोर्ट। ਬਗਲਾ ਮੁਖੀ ਜੀ ਦੀ ਅਸੀਮ ਕਿਰਪਾ ਦੇ ਨਾਲ ਜਿਹੜਾ ਅਲੌਕਿਕ ਮਾਸਿਕ ਹਵਨ ਯੱਗ ਦਾ ਆਯੋਜਨ ਕੀਤਾ ਜਾਂਦਾ ਮਾਂ ਬਗਲਾ ਮੁਖੀ ਧਾਮ ਗੁਲਮੋਹਰ ਸਿਟੀ ਜਲੰਧਰ 'ਚ ਸੰਪੰਨ ਹੋਇਆ। ਮਹਾਮਾਈ ਦੀ ਅਸੀਮ ਕਿਰਪਾ ਦੇ ਨਾਲ ਦੂਰੋਂ ਦੂਰੋਂ ਆਈ ਸੰਗਤ ਨੇ ਹਵਨ ਯੱਗ ਦੇ ਵਿੱਚ ਨਾਨਾ ਪ੍ਰਕਾਰ ਦੀਆਂ ਜੜੀਆਂ ਬੂਟੀਆਂ, ਨਾਨਾ ਪ੍ਰਕਾਰ ਦੇ ਨੈਵੇਦ ਦੇ ਨਾਲ ਮਹਾਮਾਈ ਦੇ ਚਰਣਾਂ ਦੇ ਵਿੱਚ ਹਵਨ ਯੱਗ 'ਚ ਅਰਪਿਤ ਕਰਕੇ ਆਸ਼ੀਰਵਾਦ ਲਿਆ। ਸਾਡਾ ਸਾਰਿਆਂ ਦਾ ਸੇਵਾਦਾਰਾਂ ਵੱਲੋਂ ਮਹਾਮਾਈ ਦੇ ਚਰਣਾਂ 'ਚ ਬਾਰੰਬਾਰ ਪ੍ਰਣਾਮ ਹੈ ਔਰ ਇਹੀ ਮਹਾਮਾਈ ਤੋਂ ਅਸੀਂ ਫਰਿਆਦ ਕਰਦੇ ਹਾਂ ਕਿ ਜਗਦੰਬਾ ਸਾਰਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਆਸ਼ੀਰਵਾਦ ਦਿਓ, ਘਰ ਪਰਿਵਾਰ ਸੁੱਖ ਸ਼ਾਂਤੀ ਦਿਓ, ਸਰੀਰਕ ਰੋਗਤਾ ਦਿਓ। ਔਰ ਖਾਸ ਤੌਰ 'ਤੇ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਅਗਲੇ ਮਹੀਨੇ 28 ਜੁਲਾਈ ਆਖਰੀ ਮਾਸਿਕ ਹਵਨ ਯੱਗ ਜਿਹੜਾ ਮਹੀਨੇ ਦਾ ਹੁੰਦਾ ਹੈ
ਉਸ ਦਿਨ 56 ਭੋਗ ਮਹਾਮਾਈ ਨੂੰ ਲੱਗ ਰਹੇ ਆ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਜਿਹੜੇ ਸੇਵਾਦਾਰ ਹੈ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਮਹਾਮਾਈ ਦੇ ਭੋਗ ਲਗਵਾਉਣ ਦੇ ਲਈ ਔਰ ਸਾਡੀ ਕਰਵਤ ਪ੍ਰਾਰਥਨਾ ਹੈ ਕੋਈ ਵੀ ਉਸ ਦਿਨ ਆਪਣੇ ਘਰੋਂ ਭੋਗ ਬਣਾ ਕੇ ਲਿਆ ਸਕਦਾ ਬਿਨਾਂ ਲਸਣ ਪਿਆਜ਼ ਤੋਂ ਜਾਂ ਬਾਹਰੋਂ ਵੀ ਕੋਈ ਮਿਠਾਈ ਲਿਆ ਸਕਦਾ ਮਹਾਮਾਈ ਨੂੰ ਭੋਗ ਲਗਾਉਣ ਲਈ ਉਸ ਦਿਨ 56 ਭੋਗ ਮਹਾਮਾਈ ਬਗਲਾ ਮੁਖੀ ਜੀ ਨੂੰ ਲੱਗਣਗੇ 28 July 2024 ਦਿਨ ਰਵੀਵਾਰ ਨੂੰ ਅਗਲੇ ਮਹੀਨੇ ਲਾਸਟ ਸੰਡੇ ਨੂੰ ਜੈ ਮਾਤਾ ਦੀ ਜੈ ਮਾਤਾ ਦੀ ਮਹਾਰਾਣੀ ਸਾਹਸਾ ਦਾ ਵਿਰਾਜਮਾਨ ਅੱਜ ਮਾਸਿਕ ਹਵਨ ਯੱਗ ਹੋਇਆ ਜਿਸ ਦੇ ਵਿੱਚ ਸਾਰੀਆਂ ਸੰਗਤਾਂ ਨੇ ਆ ਕੇ ਦੂਰੋਂ ਹਵਨ ਯੱਗ ਜੋਤੀਆਂ ਪਾ ਕੇ ਮਾਂ ਦੀ ਕਿਰਪਾ ਦੇ ਨਾਲ ਅਸ਼ੀਰਵਾਦ ਲਿਆ ਅਸ਼ੀਰਵਾਦ ਦੇ ਨਾਲ ਅੱਜ ਮਹਾਰਾਣੀ ਨੇ ਗਰਮੀ ਨੂੰ ਦੂਰ ਕਰਦੇ ਆ ਠੰਡੀਆਂ ਹਵਾਵਾਂ ਚਲਾ ਕੇ ਮਾਂ ਦੇ ਦਰਬਾਰ ਦਾ ਜੇ ਬਹੁਤ ਹੀ ਆਨੰਦ ਆਇਆ ਹਵਨ ਯੱਗ ਦੇ ਵਿੱਚ ਅਤੇ ਲੰਗਰ ਪ੍ਰਸ਼ਾਦ ਚੱਲ ਰਿਹਾ ਸਾਰੇ ਹੀ ਭਗਤ ਜਨ ਆ ਕੇ ਲੰਗਰ ਪ੍ਰਸ਼ਾਦ ਛੱਕ ਰਹੇ ਨੇ ਜਿੱਥੋਂ ਤੱਕ ਜੇ ਪੋਰਟਲਾਂ 'ਚੋਂ ਆਵਾਜ਼ ਆਉਂਦੀ ਹੈ ਦੈਨਿਕ ਸਵੇਰਾ ਦੀ ਆਵਾਜ਼ ਆਉਂਦੀ ਹੈ ਉਹ ਸਾਰੇ ਭਗਤ ਮਾਂ ਬਗਲਾ ਮੁਖੀ ਆ ਕੇ ਅਸ਼ੀਰਵਾਦ ਲਿਆ ਕਰੋ ਜੈ ਮਾਂ ਬਗਲਾ ਮੁਖੀ ਬਗਲਾ ਮੁਖੀ ਜੀ ਅੱਜ ਮਾਂ ਬਗਲਾ ਮੁਖੀ ਧਾਮ ਜੋ ਕਿ ਗੁਰਮੋਹ ਸਿਟੀ ਲੰਮਾ ਪਿੰਡ ਚੌਂਕ ਦੇ ਕੋਲ ਸਥਿਤ ਹੈ ਉੱਥੇ ਮਾਂ ਦੇ ਇਸ ਭਵਿਆ ਮੰਦਰ ਦੇ ਵਿੱਚ ਜਿਹੜਾ ਲਗਾਤਾਰ ਮਾਸਿਕ ਹਵਨ ਯੱਗ ਹੁੰਦਾ ਹੈਗਾ ਉਸ ਘੜੀ ਦੇ ਵਿੱਚ ਅੱਜ ਦਾ ਜਿਹੜਾ ਮਾਸਿਕ ਹਵਨ ਯੱਗ ਕੀਤਾ ਗਿਆ ਔਰ ਮੈਂ ਦੇਖਿਆ ਕਿ ਭਗਤ ਸਵੇਰ ਤੋਂ ਹੀ ਆ ਕੇ ਮਾਂ ਦੇ ਦਰਬਾਰ ਦੇ ਵਿੱਚ ਉਹਨਾਂ ਨੇ ਆ ਕੇ ਬਹੁਤ ਜੈ ਜੈਕਾਰ ਕੀਤੀ ਔਰ ਮਹਾਮਾਰੀ ਨੂੰ ਬਹੁਤ ਅਨੰਤ ਪ੍ਰਕਾਰ ਦੇ ਜਿਹੜੇ ਭੋਗ ਲਗਾ ਕੇ ਔਰ ਨਾਨਾ ਪ੍ਰਕਾਰ ਦੀਆਂ ਆਹੁਤੀਆਂ ਪਾ ਕੇ ਜਿਹੜਾ ਮਾਂ ਨੂੰ ਭੋਗ ਲਗਾਏ ਔਰ ਮਾਂ ਦਾ ਹਵਨ ਯੱਗ ਕੀਤਾ ਗਿਆ ਇੱਥੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਭਗਤਾਂ ਨੂੰ ਵੀ ਇੱਥੇ ਹਰ ਵੀਰਵਾਰ ਜਿਹੜਾ ਹਵਨ ਯੱਗ ਹੁੰਦਾ ਹੈਗਾ ਨਿਸ਼ੁਲਕ ਕੀਤਾ ਜਾਂਦਾ ਔਰ ਹਰ ਸ਼ਨੀਵਾਰ ਨਿਸ਼ੁਲਕ ਹਵਨ ਯੱਗ ਕੀਤਾ ਜਾਂਦਾ ਔਰ ਤੁਸੀਂ ਇਹ ਦੇਖੋ ਕਿ ਮਾਸਿਕ ਇੱਕ ਮਹੀਨੇ ਦੇ ਵਿੱਚ 4 ਵੀਰਵਾਰ ਔਰ 4 ਸ਼ਨੀਵਾਰ 8 ਹਵਨ ਹੁੰਦੇ ਹੈ ਔਰ ਉਸ ਤੋਂ ਬਾਅਦ 9ਵਾਂ ਹਵਨ ਜਿਹੜਾ ਹੈਗਾ ਉਹ ਆਪਣਾ ਮਾਸਿਕ ਹਵਨ ਯੱਗ ਹੁੰਦਾ ਔਰ ਸਾਲ ਦੇ 12 ਮਹੀਨੇ ਹੁੰਦੇ ਹੈ 12 ਮਹੀਨੇ ਗੁਣਾ 9 12 ਆਇਆ 108 ਲਗਾਤਾਰ ਇੱਕ ਸਾਲ ਦੇ ਵਿੱਚ ਮਾਂ ਬਗਲਾ ਮੁਖੀ ਧਾਮ ਦੇ ਵਿੱਚ 108 ਹਵਨ ਯੱਗ ਕੀਤੇ ਜਾਂਦੇ ਹੈ ਔਰ ਤੁਹਾਨੂੰ ਪਤਾ ਹੈ ਕਿ ਜਿਹੜੀ ਮਾਲਾ ਹੈਗੀ ਹੈ ਉਹ ਵੀ 108 ਮਨਕਿਆਂ ਦੀ ਹੁੰਦੀ ਹੈਗੀ ਹੈ ਇਸ ਕਰਕੇ ਮਹਾਮਾਈ ਦਾ ਅਨੰਤ ਕਿਰਪਾ ਹੈਗੀ ਹੈ ਔਰ ਜਿਹੜੇ ਭਗਤਾਂ ਨੂੰ ਆਪਾਂ ਨੂੰ ਆ ਕੇ ਮਹਾਮਾਈ ਦਾ ਅਸ਼ੀਰਵਾਦ ਲਓ ਔਰ ਜੈ ਜੈਕਾਰ ਸ਼੍ਰੀ ਇੱਛਾਧਾਰੀ ਮੰਦਿਰ ਅੱਡਾ ਰਾਏਪੁਰ ਬੱਲਾਂ ਪਠਾਨਕੋਟ ਰੋਡ ਜਲੰਧਰ ਵਿੱਚ 14ਵਾਂ ਵਾਰਸ਼ਿਕ ਸ਼੍ਰੀ ਅਮਰਨਾਥ ਯਾਤਰਾ ਭੰਡਾਰਾ ਚੌਥੇ ਦਿਨ ਵੀ ਜਾਰੀ ਰਿਹਾ ਜਿਸ ਕੇ ਚੌਥੇ ਦਿਨ ਕੀ ਸ਼ੁਰੂਆਤ ਸਮਾਜ ਸੇਵਕ ਰਜਿੰਦਰ ਸ਼ਰਮਾ ਭਗਵਾਨ ਦਾਸ ਨਰੇਸ਼ ਸ਼ਰਮਾ ਨੇ ਮੁੱਖ ਅਤਿਥੀ ਦੇ ਰੂਪ ਮੇਂ ਉਪਸਥਿਤ ਹੋ ਕਰ ਕੀ ਇਸ ਮੌਕੇ ਪਰ ਭਗਵਾਨ ਦਾਸ ਸ਼ਰਮਾ ਰਜਿੰਦਰ ਸ਼ਰਮਾ ਨਰੇਸ਼ ਸ਼ਰਮਾ ਅਸ਼ੋਕ ਸ਼ਰਮਾ ਅਜੇ ਕੁਮਾਰ ਵਿਜੇ ਕੁਮਾਰ ਪੁਲਕਿਤ ਕੁਮਾਰ ਵੈਸ਼ਾਲੀ ਰਾਣੀ ਨਿਹਾ ਰਾਣੀ ਇੰਦਰਜੀਤ ਸ਼ਰਮਾ ਮਿੰਟੂ ਮਹਿਤਾ ਵਿਜੇ ਮਹਾਜਨ ਰਾਜੂ ਗੋਲਡੀ ਜੋਗਿੰਦਰਪਾਲ ਸ਼ਰਮਾ ਦਰਸ਼ਨ ਸਿੰਘ ਅਸ਼ਵਨੀ ਸ਼ਰਮਾ ਰਾਜੀਵ ਸ਼ਰਮਾ ਸਵਰਨ ਸਿੰਘ ਬੰਗਾ ਰਾਮ ਸਿੰਘ ਨਾਮਧਾਰੀ ਭਜਨ ਲਾਲ ਰਕੇਸ਼ ਕੁੰਦਰਾ ਅਮਰਜੀਤ ਸਿੰਘ ਕਿਸ਼ਨਪੁਰਾ ਜਸਵਿੰਦਰ ਸਿੰਘ ਜਾਂਬਾ ਰਮੇਸ਼ ਪ੍ਰਭਾਕਰ ਮੋਂਟੀ ਚਾਵਲਾ ਸੁਖਵਿੰਦਰ ਸ਼ਰਮਾ ਪਵਨ ਸੂਰੀ ਨਰੇਸ਼ ਗੁਪਤਾ ਪ੍ਰਕਾਸ਼ ਸ਼ਰਮਾ ਲੇਖਰਾਜ ਸ਼ਰਮਾ ਭੋਲਾ ਸਿੰਘ ਮਹਿੰਦਰ ਸਿੰਘ ਵਿਪਨ ਸ਼ਰਮਾ ਡਾਕਟਰ ਡੀ ਐਸ ਸ਼ਰਮਾ ਸਹਿਤ ਅਨਯ ਭਕਤਜਨ ਵੀ ਉਪਸਥਿਤ ਰਹੇ ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਰੇਂਦਰ ਬਾਬਾ ਕੀ ਰਿਪੋਰਟ ਅੱਜ ਬੜਾ ਖੁਸ਼ੀ ਦਾ ਦਿਨ ਹੈ ਹਰ ਸਾਲ ਦੀ ਤਰ੍ਹਾਂ ਸਾਡਾ ਜਿਹੜਾ ਵਾਰਸ਼ਿਕ ਭੰਡਾਰਾ 26 ਤਰੀਕ ਨੂੰ ਬਾਬੇ ਇੱਛਾਧਾਰੀ ਰਾਏਪੁਰ ਸੂਲਪੁਰ ਪਠਾਨਕੋਟ ਰੋਡ 'ਤੇ ਸ਼ੁਰੂ ਕੀਤਾ ਗਿਆ ਸੀ ਅੱਜ ਚੌਥੇ ਦਿਨ ਵਿੱਚ ਪ੍ਰਵੇਸ਼ ਕਰ ਗਿਆ ਹੈ ਸੰਗਤਾਂ ਬੜੀ ਸ਼ਰਧਾ ਦੇ ਨਾਲ ਆ ਰਹੀਆਂ ਨੇ ਅੱਜ ਸਾਡੇ ਵਿੱਚ ਦੇਵੀ ਤਲਾਬ ਦੇ ਮੁੱਖ ਸੇਵਾਦਾਰ
ਮਾਸਟਰ ਹਰੀਚੰਦ ਜੀ, ਨਾਲ ਮੇਰੇ ਵੀਰ ਸ਼ਿਵ ਕੁਮਾਰ ਜੀ, ਅਸ਼ਵਨੀ ਕੁਮਾਰ ਧੂਪ ਵਾਲੇ ਜੀ ਅੱਜ ਭੋਲੇ ਸ਼ੰਕਰ ਦੇ ਕੋਲੋਂ ਆਸ਼ੀਰਵਾਦ ਲੈਣ ਆਏ ਨੇ। ਮੈਂ ਭੋਲੇ ਸ਼ੰਕਰ ਅੱਗੇ ਅਰਦਾਸ ਕਰਾਂਗਾ, ਜਿਹੜੀ ਕਾਮਨਾ ਦੇ ਨਾਲ ਇਹ ਅੱਜ ਭੋਲੇ ਸ਼ੰਕਰ ਦੇ ਦਰਬਾਰ 'ਚ ਆਏ ਨੇ, ਇਹਨਾਂ ਦੀਆਂ ਕਾਮਨਾ ਪੂਰੀਆਂ ਹੋਣ। ਸਭ ਤੋਂ ਜ਼ਿਆਦਾ ਮੈਂ ਸ਼ੀਤਲ ਵਿੱਚ ਦਾ ਸਤਿਕਾਰ ਕਰਦਾ, ਕਿਉਂਕਿ ਉਹ ਆਪਣੇ ਰਿਪੋਰਟਰ ਰੋਜ਼ ਭੇਜ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਖਬਰਾਂ ਪਹੁੰਚਾਉਂਦੇ ਨੇ। ਜਿਹੜੇ ਭਗਤ ਖਬਰਾਂ ਪੜ੍ਹ ਕੇ ਭੰਡਾਰੇ 'ਤੇ ਆ ਕੇ ਭੋਲੇ ਸ਼ੰਕਰ ਦਾ ਪ੍ਰਸ਼ਾਦ ਲੈਂਦੇ ਨੇ, ਅਤੇ ਮੈਂ ਇਹ ਭੋਲੇ ਸ਼ੰਕਰ ਅੱਗੇ ਬੇਨਤੀ ਕਰਦਾ ਕਿ ਜਿੱਦਾਂ ਸੰਗਤ ਦਰਸ਼ਨਾਂ ਨੂੰ ਜਾਂਦੀ ਹੈ, ਉੱਦਾਂ ਹੀ ਸੁਰੱਖਿਅਤ ਵਾਪਸ ਆਪਣੇ ਘਰਾਂ ਨੂੰ ਜਾਵੇ। ਭੋਲੇ ਸ਼ੰਕਰ ਮੈਂ ਮੇਹਰ ਭਰਿਆ ਹੱਥ ਰੱਖੇ। ਜੈ ਭੋਲੇ, ਜੈ ਭੋਲੇ।